Good morning, ਬੱਸ ਅੱਡੇ ਤੇ ਕੰਡਕਟਰ ਨਾਲ ਭਿੜੀ ਜਨਾਨੀ। ਘਰ ਦੇ ਵਿੱਚ ਵੀ ਭਿੜਿਆ ਜਾ ਸਕਦਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ। ਸਤਿ ਸ਼੍ਰੀ ਅਕਾਲ ਜੀ, ਵੈਲਕਮ ਬੈਕ ਟੂ ਆਰ ਚੈਨਲ। ਅਗਲੀ ਸਵੇਰ ਹੋ ਚੁੱਕੀ ਹੈ। ਅੱਜ ਮੈਂ ਘਰੇ ਹਾਂ ਜੀ, ਅੱਜ ਮੈਂ ਛੁੱਟੀ ਹਾਂ। ਅੱਜ ਅਸੀਂ ਆਪਣੀ ਸਿਹਤ ਲਈ ਬਹੁਤ ਵਧੀਆ ਇਨੀਸ਼ੀਏਟਿਵ ਲੈਣ ਜਾ ਰਹੇ ਹਾਂ। ਸੋਚ ਸਮਝ ਕੇ ਬੋਲ, ਮਤਲਬ ਲੈ ਲਈਏ। ਬਹੁਤ ਸਾਰੇ ਪਲਾਨ ਸਾਡੇ ਸਵੇਰੇ ਬਣਦੇ ਆ, ਸ਼ਾਮ ਤੱਕ ਪੂਰੇ ਨਹੀਂ ਹੁੰਦੇ। ਤੁਹਾਨੂੰ ਪਹਿਲਾਂ ਦਿਖਾਉਂਦੇ ਹਾਂ ਜੀ ਬਾਹਰਲਾ ਮੌਸਮ, ਕਿਉਂਕਿ ਰਾਤ ਦਾ ਕੁਝ ਹਲਚਲ ਜੀ ਚੱਲ ਰਹੀ ਹੈ। ਸ਼ਾਇਦ ਮੈਨੂੰ ਲੱਗਦਾ ਵਧੀਆ ਮੌਸਮ ਹੋ ਗਿਆ ਅੱਗੋ ਅੱਜ, ਤਾਂ ਤੁਹਾਨੂੰ ਦਿਖਾਉਂਦਾ ਇੱਕ ਮਿੰਟ। ਮੀਂਹ ਵਾਂਗ ਮੌਸਮ, ਜਿਵੇਂ ਬੱਦਲ ਆਏ ਹੋਏ, ਹਵਾ ਚੱਲ ਰਹੀ ਹੈ। ਹਾਂ, ਗ੍ਰੇ ਬੱਦਲ ਆਏ ਹੋਏ ਨੇ, ਮੌਸਮ ਵਧੀਆ ਹੈ। ਮੌਸਮ ਬਹੁਤ ਵਧੀਆ ਹੈ ਨਾ। ਹਾਂ, ਅੱਜ ਤਾਂ ਸਕੂਟਰ ਤੇ ਘੁੰਮਿਆ ਜਾ ਸਕਦਾ। ਆਹ ਦੇਖੋ ਜੀ, ਤੁਹਾਨੂੰ ਦਿਖਾਈਏ ਬਨੈਨਾਜ਼। ਆਹ ਦੇਖੋ, ਵਿੱਚ ਬਨੈਨਾਜ਼ ਦਿਖਦੇ ਹੈਗੇ ਨੇ, ਠੀਕ ਹੈ। ਤੇ ਉਹਦੇ ਪਿੱਛੇ ਹੀ ਮੈਂਗੋਜ਼ ਆ, ਮੈਂਗੋਜ਼ ਵੀ ਆਏ ਹੋਏ ਆ। ਤੇ ਆਹ ਪਿੱਛੇ ਜੀ ਇੱਕ ਜੈਕ ਫਰੂਟ ਦਾ, ਕਟਹਲ ਦਾ ਵੀ ਪੇੜ ਹੈਗਾ। ਕਟਹਲ ਦਾ ਪੇੜ, ਕਟਹਲ ਹਜੇ ਨਜ਼ਰ ਨਹੀਂ ਮੈਨੂੰ ਆ ਰਹੇ, ਕੀ ਪਤਾ ਅੰਦਰ ਕੋਈ ਨਾ ਕੋਈ ਲੱਗ ਗਏ ਹੋਣੇ। ਸਾਡੇ ਘਰ ਦੇ ਪਿੱਛੋਂ ਨਜ਼ਾਰਾ ਬੜਾ ਵਧੀਆ ਹੈ ਜੀ। ਤੁਸੀਂ ਮਤਲਬ ਟ੍ਰੀਜ਼ ਹੀ ਟ੍ਰੀਜ਼ ਆ, ਜਦੋਂ ਵੀ ਅਸੀਂ ਸਵੇਰੇ ਉੱਠੀਦਾ ਫਰੈਸ਼ ਆਹ ਕੇਲੇ, ਉਹ ਤੋਂ ਬਾਅਦ ਅੰਬ, ਕਟਹਲ, ਮਤਲਬ ਬਹੁਤ ਸੋਹਣਾ ਫਰੂਟਸ ਦਾ ਸਾਡੇ ਇੱਥੇ ਲੱਗੇ ਹੋਏ ਨੇ ਸੋਸਾਇਟੀ ਦੇ ਬੈਕ ਸਾਈਡ ਦੇ ਵਿਊਜ਼। ਤੇ ਆਪਣੇ ਦੂਜੇ ਬੰਦੇ ਨੂੰ ਵੀ ਵਿਸ਼ ਕਰ ਦਿਓ ਗੁੱਡ ਮਾਰਨਿੰਗ। ਤੇ ਜਵਾਨ ਨੂੰ ਵੀ ਮਿਲ ਲਈ ਆਪਾਂ। ਓਏ, ਤੂੰ ਤਿਆਰ ਹੀ ਸੀਗਾ? ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਮਿੱਟੂ, ਗੁੱਡ ਮਾਰਨਿੰਗ ਬਲੂ, ਗੁੱਡ ਮਾਰਨਿੰਗ ਤੇ ਗੁੱਡ ਮਾਰਨਿੰਗ ਲੱਗ। ਨਾ ਹੀ ਕਰਨੀ ਇਹਨੇ ਨੂੰ, ਨਹੀਂ ਗੁੱਡ ਮਾਰਨਿੰਗ ਅੱਛੀ ਲੱਗਦੀ। ਚੱਲ ਮੇਰੇ ਗਾਣੇ ਸਾਡੇ ਤੁਸੀਂ। ਹਾਂ, ਗੁੱਡ ਮਾਰਨਿੰਗ ਗਾਈਜ਼। ਅੱਜ ਹਵਾ ਬਹੁਤ ਜ਼ਿਆਦਾ ਚੱਲਦੀ ਪਈ ਹੈਗੀ ਆ, ਮੌਸਮ ਬਹੁਤ ਪਿਆਰਾ ਹੋਇਆ ਹੋਇਆ। ਪਰੌਂਠਿਆਂ ਦੀ ਸਰਵਿਸ ਸ਼ੁਰੂ ਕੀਤੀ ਜਾਵੇ ਤੇ ਅੱਜ ਨਾਸ਼ਤਾ ਘਰੇ ਹੀ ਕਰਾਂਗੇ, ਪਰੌਂਠੇ ਬਣਾ ਕੇ ਖਵਾਏ ਜਾਣ ਤੁਹਾਨੂੰ। ਅੱਛਾ, ਠੀਕ ਹੈ। ਪਹਿਲਾਂ ਜੀ ਸਾਡੇ ਸਾਡੀ ਬ੍ਰੈਕਫਾਸਟ ਸਭ ਤੋਂ ਪਹਿਲਾਂ ਅਸੀਂ ਮਾਰਨਿੰਗ 'ਚ ਉੱਠ ਕੇ ਨਾ ਵਾਲਨਟਸ ਭਿਓਏ ਹੁੰਦੇ ਆ ਰਾਤ ਨੂੰ, ਅਤੇ ਸੌਗੀਆਂ ਭਿਓਈਆਂ ਹੁੰਦੀਆਂ ਨੇ। ਸੌਗੀਆਂ ਅਸੀਂ ਫਟਾਫਟ ਤਿਆਰ ਹੋ ਗਏ ਹੈਗੇ ਹਾਂ। ਹੁਣ ਆਪਾਂ ਚੱਲੇ ਹਾਂ ਜੀ ਮਾਲਡੀਗੋਆ। ਉਹੀ ਉਹੀ ਜਿਹੜਾ ਸਿਹਤ ਵਾਲਾ ਕੰਮ ਸੀ ਨਾ, ਸਿਹਤ ਵਾਲੀਆਂ ਅਸੈਸਰੀਆਂ ਇਕੱਠੀਆਂ ਕਰਨੀਆਂ ਨੇ, ਠੀਕ ਹੈ, ਅਤੇ ਤੁਹਾਨੂੰ ਦਿਖਾਵਾਂਗੇ। ਫਿਲਹਾਲ ਤੁਸੀਂ ਦੇਖੋ ਅਸੀਂ ਸਿਹਤ ਲਈ ਕਿੰਨੇ ਸੀਰੀਅਸ ਹੋ ਗਏ ਕਿ ਲਿਫਟ ਦੀ ਬਜਾਏ ਅਸੀਂ ਪੌੜੀਆਂ ਉਤਰ ਰਹੇ ਹਾਂ। ਲਿਫਟ ਚੱਲਦੀ ਹੈ, ਫਿਰ ਵੀ ਅਸੀਂ ਪੌੜੀਆਂ ਹੀ ਉਤਰ ਰਹੇ ਹੈਗੇ ਹਾਂ। ਗਾਈਜ਼, ਪਤਾ ਕੱਲ੍ਹ ਰਾਤੀ ਕੀ ਹੋਇਆ? ਆ ਦੇਖ ਰਹੇ ਤੁਸੀਂ, ਕਾਲਾ ਕਾਲਾ ਹੋਇਆ ਹੋਇਆ। ਦੇਖੋ ਪੋਲ ਨੂੰ ਅੱਗ ਲੱਗੀ ਹੋਈ, ਰਾਤੀ 2 ਵਜੇ, 2 ਪਤਾ ਨਹੀਂ 1 ਵਜੇ ਦਾ ਟਾਈਮ ਸੀ, ਪਲੀਜ਼ ਕੰਮ ਤੋਂ ਲੇਟ ਆ ਰਹੇ ਸੀਗੇ। ਇੱਥੇ ਅੱਗ ਲੱਗੀ ਹੋਈ ਸੀਗੀ, ਠੀਕ ਹੈ। ਕਿਸੇ ਨੇ ਨਾ ਥੱਲੇ ਕੂੜੇ ਨੂੰ ਅੱਗ ਲਾਈ ਅਤੇ ਉੱਪਰ ਕੂੜੇ ਨੇ ਅੱਗ ਫੜ ਲਈ ਅਤੇ ਸਾਡੀ ਸਾਰਾ ਇੰਟਰਨੈਟ ਦੀਆਂ ਤਾਰਾਂ ਗਈਆਂ। ਹਮਾਰਾ DNA ਕਾ ਲੇਕਿਨ ਹਮਾਰਾ ਵੀ ਬੰਦ ਹੁਆ, ਉਨਕਾ ਵੀ ਵਾਇਰ ਜਲਾ। ਮੈਂ ਕਾਮ ਸੇ ਆ ਰਹਾ ਥਾ ਰਾਤ ਕੋ 2 ਵਜੇ, ਤੋ ਆਗ ਲਗਾ ਹੁਆ ਥਾ, ਫਿਰ ਮੈਨੇ ਫਟਾਫਟ ਫਾਇਰ ਬ੍ਰਿਗੇਡ ਬੁਲਾਇਆ, ਫਿਰ ਉਨ੍ਹਾਂ ਬੁਝਾਇਆ, ਪੁਲਿਸ ਵੀ ਬੁਲਾਇਆ, ਸਾਰਾ ਕੁਛ। ਹਾਂ, ਇਹ ਇਧਰ ਸੇ ਸਾਰੀ ਵਾਇਰ ਟੁੱਟੀ, ਇਹ ਤੋ ਪੁਲਿਸ ਵਾਲੋ ਨੇ ਹਟਾ ਕੇ ਸਾਈਡ ਕੀਆ, ਨਹੀਂ ਤੋ ਸਾਰਾ ਬੀਚ ਮੇ ਲਟਕ ਗਿਆ ਥਾ ਵਾਇਰ। 2-wheeler ਵਾਲਾ ਤੋ ਗਿਰੇਗਾ ਉਸਮੇ। ਅਬ ਯੇ ਨਾ ਵੋ ਮੁਝੇ ਲਗਤਾ ਕਿਸੀ ਨੇ ਵੋ ਕੂੜਾ ਜਲਾਨੇ ਕੇ ਚੱਕਰ ਮੇ ਕੀਆ ਹੈ। ਹਾਂ, ਕਿਸੀ ਨੇ ਵੋ ਜੋ ਸੂਖਾ ਹੁਆ ਕੂੜਾ ਪੱਤਾ ਹੈ ਨਾ, ਉਸਕੋ ਜਲਾਨੇ ਕੇ ਲੀਏ ਕਿਸੀ ਨੇ ਕੀਆ, ਔਰ ਯੇ ਸਾਰਾ ਵਾਇਰ ਕੋ ਆਗ ਲਗਾ। ਅਬ ਹੋ ਜਾਏਗਾ ਠੀਕ ਸ਼ਾਮ ਤੱਕ? ਸਾਡੀ ਕੰਪਨੀ ਅੱਡਾ ਇੰਟਰਨੈਟ ਦੀ। ਇਹ ਸੀਗੇ ਜੀਵੇ ਵਾਲੇ, ਸਾਡਾ DNA ਕੰਪਨੀ ਦਾ ਲੱਗਿਆ ਹੋਇਆ, ਵਾਈਫਾਈ ਦੀਆਂ ਤਾਰਾਂ ਸਾਰੀਆਂ ਸੜ ਗਈਆਂ। ਠੰਡੀ ਹਵਾ ਚੱਲ ਰਹੀ ਹੈ ਬਾਹਰ, ਮੌਸਮ ਦੇਖ ਲੈ ਕਿਹੋ ਜਿਹਾ ਹੈਗਾ। ਜੋਤੀ ਗਈ ਹੋਈ ਹੈ ਜੀ ਟਰਾਈ ਰੂਮ 'ਚ, ਹੁਣ ਟਰਾਈ ਰੂਮ ਤੋਂ ਪਰਫੈਕਟ ਹੈ, ਪਰਫੈਕਟ ਪਰਫੈਕਟ। ਹਾਂ, ਤਿਆਰੀ ਚੱਲ ਰਹੀ ਹੈ ਸਿਹਤ ਬਣਾਉਣ ਦੀ। ਚੱਲ ਚੱਲ ਛੇਤੀ ਕਰ ਫਿਰ। ਬਚਾ ਲਿਆ ਤੁਸੀਂ ਕੈਰੀ ਬੈਗ, ਬਚਾ ਲਿਆ? ਸ਼ੋਪਿੰਗ ਹੋ ਗਈ ਡਨ। ਆ ਵੇਖੋ ਜੀ, ਇਹ ਸਾਰੀ ਮੇਰੀ ਹੋਈ ਹੈ ਕੰਪਨੀ।
ਹੁਣ ਅਸੀਂ ਘਰ ਜਾਣਾ ਹੈ ਹਰੀ ਕਰਦੇ ਹੋਏ ਕਿਉਂਕਿ ਜਿਹੜਾ ਸਾਡਾ ਫਿਲਟਰ ਖਰਾਬ ਹੋਇਆ ਹੋਇਆ ਸੀਗਾ ਉਹ ਫਿਲਟਰ ਸਰਵਿਸ ਵਾਲਾ ਆ ਰਿਹਾ ਹੈ ਤੇ ਗਾਈਸ ਫਾਈਨਲੀ ਅਸੀਂ ਘਰ ਆ ਗਏ ਹੈਗੇ ਹਾਂ ਘਰ ਆਉਂਦੇ ਸਾਰ ਭਈਆ ਸਾਡੀ ਆਲਰੇਡੀ ਵੇਟ ਕਰ ਰਹੇ ਸੀਗੇ ਫਿਲਟਰ ਸਰਵਿਸ ਕਰਨ ਲਈ ਤੁਹਾਨੂੰ ਦਿਖਾਉਂਦੀ ਹਾਂ ਆਹ ਦੇਖੋ ਜੀ ਚੱਲ ਰਿਹਾ ਫਿਲਟਰ ਸਰਵਿਸ ਚੱਲ ਰਹੀ ਹੈ ਇਹ ਜਿਹੜੇ ਫਿਲਟਰਸ ਸੀਗੇ ਆਏ ਇਹ ਉਹ ਨੇ ਅਤੇ ਉੱਥੇ ਭਈਆ ਸਾਫ ਫਿਲਟਰ ਸਰਵਿਸ ਕਰ ਰਹੇ ਨੇ ਓ ਮਾਈ ਗੁੱਡਨੈਸ और ये अभी भैया सिर्फ 2-3 महीने पहले है। दो तीन महीना मुश्किल से ले लीजिए चाहे वो लिक्विड वाला चाहे ले लीजिए ओ माय गॉड देख लो दोस्तों 3-4 महीने आज ये हाल हो गया आई थिंक 3-4 महीने भी नहीं हुए लेस देन है ना अजे डबल फिल्ट्रेशन है खूह का पानी बहुत ज्यादा गंदा आंदा फाइनली आफ्टर 3 घंटे ਸਾਡੇ ਫਿਲਟਰ ਦੀ ਸਰਵਿਸ ਹੋ ਗਈ ਅਤੇ ਫਿਲਟਰ ਦਾ ਇੰਨਾ ਬੁਰਾ ਹਾਲ ਸੀ ਜਿਹੜਾ ਆਪਾਂ ਪਿਛਲੀ ਵਾਰ ਮਕੈਨਿਕ ਨੂੰ ਕੰਮ ਅਸਾਈਨ ਕੀਤਾ ਸੀ ਨਾ ਉਹਨੂੰ ਕੋਈ ਕੰਮ ਨਹੀਂ ਆਉਂਦਾ ਕੌਣ ਸੀ ਉਹ ਮਕੈਨਿਕ ਇਹ ਸੀਗੇ ਇਹਨਾਂ ਨੇ ਜਿਹੀ ਜੀ ਫਿਲਟਰ ਦੀ ਸਰਵਿਸ ਕੀਤੀ ਆ ਬਲੌਕ ਬਲੂਕ ਸਭ ਕੁਛ ਹੋਇਆ ਪਿਆ ਸੀ ਉਹਦੇ ਵਿੱਚ ਉਹ ਬੰਦੇ ਨੇ ਸਾਰਾ ਕਿੰਨਾ ਹੀ ਟਾਈਮ ਲਾ ਕੇ ਉਹਨੇ ਹੈ ਨਾ ਬਹੁਤ ਟਾਈਮ ਲਾਇਆ ਹੈਗਾ ਬੰਦਾ ਕੋਈ ਕਹਾਵਤ ਹੈ ਨਾ ਜਿਸ ਦਾ ਕੰਮ ਉਸੇ ਕੋ ਸਾਜੇ ਕੋਈ ਔਰ ਦੂਸਰਾ ਕਰੇ ਤੋ ਆਈ ਹੋਪ ਸੋ ਅਸੀਂ ਬਾਹਰੋਂ ਪਾਣੀ ਦੀ ਸਪਲਾਈ ਨਹੀਂ ਲਵਾਂਗੇ ਠੀਕ ਹੈ ਘਰ ਤੋਂ ਅਸੀਂ ਪਾਣੀ ਵਰਤਾਂਗੇ ਅਤੇ ਅੱਜ ਦਾ ਦਿਨ ਬਹੁਤ ਲੰਬਾ ਥਾ ਬਹੁਤ ਲੰਬਾ ਸੀ ਅੱਜ ਦਾ ਦਿਨ ਸ਼ਾਪਿੰਗਾਂ ਵੀ ਕਰ ਲਈਆਂ ਛੁੱਟੀ ਵਾਲਾ ਦਿਨ ਮੇਰਾ ਜ਼ਿਆਦਾ ਯੂ ਨੋ ਮਤਲਬ ਜ਼ਿਆਦਾ ਹੈਕਟਿਕ ਹੋ ਜਾਂਦਾ ਹੈਗਾ ਬੰਦਾ ਸੋਚਦਾ ਵੀ ਚੱਲ ਬ੍ਰੇਕ ਆ ਤਾਂ ਆਰਾਮ ਕਰੂਗਾ ਕੁਛ ਕਰੂਗਾ ਪਰ ਨਹੀਂ ਜ਼ਿਆਦਾ ਬਿਜ਼ੀ ਹੋ ਜਾਂਦੇ ਨੇ ਪਰ ਚਲੋ ਘਰ ਦੇ ਕੰਮ ਪੈਂਡਿੰਗ ਹੁੰਦੇ ਨੇ ਹੁੰਦਾ ਸੋ ਦੋਸਤੋ ਆਪਣਾ ਖਿਆਲ ਰੱਖੋ ਸਾਰੇ ਦੇ ਸਾਰੇ ਪਤਾ ਲੱਗਿਆ ਕਿ ਹੁਣ ਕਰੋਨਾ ਫੇਰ ਦੁਬਾਰਾ ਵੱਧ ਰਿਹਾ ਖਬਰੇ ਪਰ ਤੁਸੀਂ ਹੁਣ ਸਾਰੇ ਆਪਣਾ ਆਪਣਾ ਖਿਆਲ ਰੱਖੋ ਅਤੇ ਸਾਨੂੰ ਦੱਸ ਦਿਓ ਮਾਸਕ ਪਾ ਕੇ ਰਹੋ ਅਤੇ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰ ਦਿਓ ਅਤੇ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਸਬਸਕ੍ਰਾਈਬ ਕਰ ਲਿਓ ਅਤੇ ਪਲੀਜ਼ ਸ਼ੇਅਰ ਵੀ ਕਰ ਦਿਓ ਜੇ ਤੁਹਾਨੂੰ ਵਧੀਆ ਲੱਗਿਆ ਠੀਕ ਹੈ ਜੀ ਅਤੇ ਮਿਲਦੇ ਹਾਂ ਹੁਣ ਅੱਗੇ ਅਗਲੇ ਵਲੌਗ 'ਚ Till then, take care. Bye-bye.